ਪਲਾਟ ਦਾ ਕੋਈ ਸਾਡਾ ਝਗੜਾ ਚੱਲਦਾ ਸੀ ਕਾਫੀ ਦੇਰ ਦਾ ਹੀ, ਉਹਦੇ ਵਿੱਚ ਰਾਜ਼ੀਨਾਮਾ ਇਹਨਾਂ ਕੀਤਾ 3-4 ਦਿਨ ਪਹਿਲਾਂ, ਅਤੇ ਬੁਲਾ ਕੇ ਅਤੇ ਮਤਲਬ ਗੋਲੀਆਂ ਮਾਰ ਗਏ। ਰਾਜ਼ੀਨਾਮਾ ਹੋਣ ਦੇ ਬਾਵਜੂਦ ਮਤਲਬ ਇੱਦਾਂ ਬੁਲਾਇਆ ਵਾ ਪਿਆਰ ਨਾਲ, ਬੁਲਾ ਕੇ ਅਤੇ ਇੱਦਾਂ ਗੋਲੀਆਂ ਮਾਰ ਗਏ। 5-6 ਜਣੇ ਭਾਅ ਜੀ ਹੈਗੇ, 5-6 ਜਣੇ ਸੀ। ਸੀ ਸੀ ਟੀ ਵੀ ਫੋਟੋ ਨਹੀਂ ਹੈਗੀਆਂ ਕੋਈ ਸਾਡੇ ਕੋਲ। ਰੋਣ ਤਾਂ ਬਾਈ ਜ਼ਿਆਦਾ ਫਾਇਰ ਕੀਤੇ, ਮਤਲਬ ਜਿਹੜੀਆਂ ਲੱਗੀਆਂ ਉਹ 5 ਗੋਲੀਆਂ ਲੱਗੀਆਂ। ਇੱਕ ਵਾਰ ਫਿਰ ਤੋਂ ਲੜਾਈ ਝਗੜੇ ਤੇ ਕਤਲ ਦੇ ਮਾਮਲੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਛਾਪਾ ਰਾਮ ਸਿੰਘ ਦਾ, ਜਿੱਥੇ ਬੀਤੀ ਰਾਤ 2 ਧਿਰਾਂ ਵਿਚਾਲੇ ਪਲਾਟ ਦੇ ਝਗੜੇ ਨੂੰ ਲੈ ਕੇ ਝਗੜਾ ਹੋ ਗਿਆ ਅਤੇ ਇਸ ਦੌਰਾਨ ਹਰਪ੍ਰੀਤ ਸਿੰਘ ਨਾਮਕ ਵਿਅਕਤੀ ਦੇ ਉੱਪਰ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਨਾਲ ਹਰਪ੍ਰੀਤ ਸਿੰਘ ਦੀ ਮੌਕੇ 'ਤੇ ਹੀ ਮੌਤ ਹੋ ਗਈ, ਜਿਸਦਾ ਇੱਕ ਅੱਜ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ। ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਕਈ ਮਰਲੇ ਦੇ ਪਲਾਟ ਨੂੰ ਲੈ ਕੇ ਨੌਜਵਾਨ ਦਾ ਝਗੜਾ ਚੱਲ ਰਿਹਾ ਸੀ ਅਤੇ ਉਹਨਾਂ ਦਾ ਆਪਸੀ ਰਾਜ਼ੀਨਾਮਾ ਵੀ ਹੋ ਚੁੱਕਿਆ ਸੀ। ਬੀਤੀ ਰਾਤ 4-5 ਵਿਅਕਤੀਆਂ ਵੱਲੋਂ ਮੌਕੇ 'ਤੇ ਪਹੁੰਚ ਕੇ ਹਰਪ੍ਰੀਤ ਸਿੰਘ 'ਤੇ ਗੋਲੀਆਂ ਚਲਾਈਆਂ ਗਈਆਂ। ਇੱਥੇ ਹੀ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਇੱਦਾਂ ਹੀ ਪਲਾਟ ਦਾ ਕੋਈ ਸਾਡਾ ਝਗੜਾ ਚੱਲਦਾ ਸੀ ਕਾਫੀ ਦੇਰ ਦਾ ਹੀ, ਉਹਦੇ ਵਿੱਚ ਰਾਜ਼ੀਨਾਮਾ ਇਹਨਾਂ ਕੀਤਾ 3-4 ਦਿਨ ਪਹਿਲਾਂ, ਅਤੇ ਬਾਅਦ 'ਚ ਇੱਦਾਂ ਬੁਲਾਇਆ ਵਾ ਧੋਖੇ ਨਾਲ, ਅਤੇ ਬੁਲਾ ਕੇ ਅਤੇ ਮਤਲਬ ਗੋਲੀਆਂ ਮਾਰ ਗਏ। ਭਗਤੂਪੁਰ ਦਾ ਮੁੰਡਾ ਕਾਲਾ, ਸੁਖਵਿੰਦਰ ਸਿੰਘ ਕਾਲਾ। ਪਲਾਟ ਦਾ ਕੋਈ ਭਾਈ ਝਗੜਾ ਸੀ, ਮਤਲਬ ਪੁਰਾਣੀ ਇਹਦਾ ਰਾਜ਼ੀਨਾਮਾ ਹੋ ਗਿਆ ਥੋੜ੍ਹੇ ਦਿਨ ਪਹਿਲਾਂ, ਇਹਨਾਂ ਨੇ ਬਹਿ ਕੇ ਰਾਜ਼ੀਨਾਮਾ ਕੀਤਾ। ਰਾਜ਼ੀਨਾਮਾ ਹੋਣ ਦੇ ਬਾਵਜੂਦ ਮਤਲਬ ਇੱਦਾਂ ਬੁਲਾਇਆ ਵਾ ਪਿਆਰ ਨਾਲ, ਬੁਲਾ ਕੇ ਇੱਦਾਂ ਗੋਲੀਆਂ ਮਾਰੀਆਂ। 5-6 ਵਜੇ ਦੇ ਵਿੱਚ ਭਾਅ ਜੀ ਘਰ 'ਤੇ ਸਵਿਫਟ ਕਾਰ। 5-6 ਜਣੇ ਭਾਅ ਜੀ ਹੈਗੇ, 5-6 ਜਣੇ ਸੀ। ਸੀ ਸੀ ਟੀ ਵੀ ਫੋਟੋ ਨਹੀਂ ਹੈਗੀਆਂ ਕੋਈ ਸਾਡੇ ਕੋਲ। ਉਹ ਪੁਲਿਸ ਕਰ ਰਹੀ, ਇੱਕ ਗਰਦਨ 'ਤੇ ਆ, ਇੱਦਾਂ ਪਿੱਠ 'ਤੇ ਆ, ਮਤਲਬ ਇੱਦਾਂ ਢਿੱਡ 'ਤੇ ਆ ਕੁਛ, ਮਤਲਬ ਇੱਦਾਂ ਛਾਤੀ ਦੇ ਵਿੱਚ ਆ। ਹਾਂ, ਰੋਣ ਤਾਂ ਬਾਈ ਜ਼ਿਆਦਾ ਫਾਇਰ ਕੀਤੇ, ਮਤਲਬ ਜਿਹੜੀਆਂ ਲੱਗੀਆਂ ਉਹ 5 ਗੋਲੀਆਂ ਲੱਗੀਆਂ। ਫੋਨ ਭਾਜੀ ਕਰਕੇ, ਮਤਲਬ ਪਹਿਲਾਂ ਤਾਂ ਇਕੱਠੇ ਖਾਂਦੇ ਪੀਂਦੇ ਰਹੇ ਆ, ਬਾਈ ਫੋਨ ਕਰਕੇ ਬੁਲਾਇਆ, ਮਤਲਬ ਵੀ ਆ, ਮਤਲਬ ਵੀ ਕੋਲਡ ਡਰਿੰਕ ਲੈ ਗਿਆ, ਕੋਲਡ ਡਰਿੰਕ ਪੀਣੀ ਆ ਅਤੇ ਤੇਰੇ ਬਾਹਰ ਆਏ ਹਾਂ, ਅਤੇ ਬੁਲਾ ਕੇ ਅਤੇ ਇੱਦਾਂ ਹੀ ਮਤਲਬ 2 ਮਿੰਟ ਗੱਲਬਾਤ ਕੀਤੀ, ਬਾਈ ਪੈਂਦੇ ਨੇ ਇਹਨਾਂ ਗੋਲੀਆਂ ਮਾਰਤੀ। ਗੱਲ ਇਹਨਾਂ ਦਾ ਕੋਈ ਝਗੜਾ ਚੱਲਣ ਦਿਆ ਸੀ, ਹਰਜੀਤ ਭਾਈ ਜਿਹੜੇ, ਹਰਪ੍ਰੀਤ ਭਾਈ ਜਿਹੜੇ ਆ, ਉਹਨਾਂ 'ਚ ਕੋਈ ਪਲਾਟ ਦਾ ਝਗੜਾ ਚੱਲਣ ਦਿਆ ਸੀ ਕਿਸੇ ਨਾਲ, ਉਹ ਦਿੱਕਤ ਉਹਨਾਂ ਨੇ ਗੋਲੀਆਂ ਉਹਨਾਂ ਨੂੰ ਮਾਰਤੀ। ਕਿੰਨੇ ਬੰਦਿਆਂ ਨੇ ਗੋਲੀਆਂ ਚਲਾਈਆਂ? ਕਹਿੰਦੇ ਕਿ 3 ਕੁ ਜਣੇ ਹੈਗੇ, 3-4 ਜਣੇ ਤੋਂ ਪੁਰਾਣੀ ਰੰਜੀ ਚੱਲਣ ਦੀ। ਅੱਜ ਉਹਦਾ ਪਲਾਟ ਦਾ ਹੈਗਾ ਜੀ, ਉਹਦਾ ਹੀ ਭਾਈ ਹੈਗਾ, ਸਾਲ ਦੀ ਗੱਲ ਜੀ। ਕਿੰਨੀਆਂ ਵੱਜੀਆਂ ਜੋੜੀ? ਐਂ ਨਹੀਂ ਜੀ ਪਤਾ, ਹੁਣ ਪੋਸਟ ਮੈਡਮ ਤੋਂ ਪਤਾ ਲੱਗੇਗਾ ਕਿੰਨੀਆਂ ਕੁ ਵੱਜੀਆਂ ਜੀ। ਤੁਹਾਡਾ ਕੀ ਲੱਗਦਾ ਸਰ ਜੀ? ਦੋਸਤ ਲੱਗਦੇ ਜੀ। ਕੀ ਮੰਗ ਕਰਦੇ ਹੋ? ਮੰਗ ਇਨਸਾਫ ਦੀ ਕਰਦੇ ਸਰ। ਪੁਲਿਸ ਕੀ ਆਂਦੀ? ਹਾਂਜੀ, ਪੁਲਿਸ ਵੱਲੋਂ ਅਜੇ ਤੱਕ ਕੋਈ ਚੱਜ ਦਾ ਦਿਖਿਆ ਨਹੀਂ ਜੀ, ਤੁਹਾਡੇ ਸਾਹਮਣੇ ਜੀ, ਤੁਹਾਡੇ ਨਾਲ ਵੀ ਗੱਲ ਕਰਨ ਦੇ ਜੀ, ਜੋ ਵੀ ਹੈਗਾ ਇਨਸਾਫ ਦੀ ਮੰਗ ਹੈਗੀ। ਇਹ ਕੱਲ ਨਾ ਪਿੰਡ ਛਾਪਾ ਰਾਮ ਸਿੰਘ ਦੇ ਲਾਗੇ ਪਿੰਡ ਲਾਲਕਾ ਨਗਰ, ਉੱਥੇ ਦੋਨਾਂ ਪਾਰਟੀਆਂ ਦਾ ਪਲਾਟ ਦਾ ਝਗੜਾ ਸੀਗਾ, ਅਤੇ ਉਸ ਪਲਾਟ 'ਤੇ ਝਗੜੇ ਨੂੰ ਲੈ ਕੇ ਆਪਸ ਵਿੱਚ ਕੰਪਰੋਮਾਈਜ਼ ਹੋ ਗਿਆ। ਉਹ ਇੱਥੋਂ ਕੰਪਰੋਮਾਈਜ਼ ਦੇ ਵਿਆਹ 'ਤੇ ਮਾਨੇ ਬਾਅਦ 'ਚ ਮਾਨੀ ਉੱਥੇ ਮਾਮੂਲੀ ਤੂਤ ਮਹਿਮਾ ਹੋ ਗਈ ਆ, ਉਹਦੇ ਵਿੱਚ ਹੀ ਇੱਥੇ ਗੋਲੀ ਚੱਲੀ ਆ, ਗੋਲੀ ਚੱਲਣ 'ਤੇ ਇੱਕ ਬੰਦੇ ਦੀ ਮੌਤ ਹੋ ਗਈ ਆ। ਉਹਦਾ ਹਰਪ੍ਰੀਤ ਸਿੰਘ ਆ ਜੀ, ਹਰਪ੍ਰੀਤ ਸਿੰਘ ਲੈ ਲਓ, ਕਰੀਬ ਉਹਦੀ ਉਮਰ 35 ਸਾਲ ਆ ਜੀ। ਸਾਡੇ ਕੋਲ 7 ਬੰਦਿਆਂ ਗਏ, ਐਫ ਆਈ ਆਰ ਦਰਜ ਕੀਤੀ ਗਈ ਆ, ਇਹਨੇ ਛਾਪੇਮਾਰੀ ਚੱਲ ਰਹੀ ਆ ਅਤੇ 2 ਬੰਦੇ ਇਹਦੇ ਗ੍ਰਿਫਤਾਰ ਕੀਤੇ ਗਏ। ਗੋਲੀ ਚੱਲੀ ਗਈ ਆ ਜੀ, ਆਪਣੇ ਇੱਕ ਗੋਪੀ ਆ ਮੁੰਡਾ, ਇੱਕ ਸੋਨਾ ਡੇਲੇ ਵੱਲੋਂ, ਦੋਨਾਂ ਵੱਲੋਂ ਗੋਲੀ ਚਲਾਈ ਗਈ ਆ। ਉਹ ਐਸ ਟੀ ਸਾਹਿਬ ਦੀ ਪਾਰਟੀ ਗਈ ਸੀ ਰੇਡ ਕਰਨ ਵਾਸਤੇ ਦੋਸ਼ੀਆਂ 'ਤੇ,
ਉਹ ਲੈ ਕੇ ਆਏ ਆ ਉਹਦੇ ਨਾਮ ਇਹਨਾਂ ਦੇ ਕਾਫੀ ਕ੍ਰਿਮੀਨਲ ਰਿਕਾਰਡ ਇਹਨਾਂ ਦੇ ਪਹਿਲੇ ਪੱਤੇ ਦਰਜ ਇਹਨਾਂ ਦੇ ਉੱਤੇ ਜੀ ਜਿਹੜਾ ਸੁਖਵਿੰਦਰ ਸਿੰਘ ਕਾਲਾ ਜਿਹੜਾ ਹੈਗਾ ਇਹਦੇ 'ਤੇ ਤਕਰੀਬਨ 9 ਪੱਤੇ ਦਰਜਾ ਪਹਿਲਾਂ ਤੋਂ ਨਹੀਂ ਪਲਾਟ ਦਾ ਝਗੜਾ ਆਫਸ 'ਚ ਚੱਲਦਾ ਜੀ ਰੰਜਸ ਤਾਂ ਪੁਰਾਣੀ ਕੋਈ ਨਹੀਂ ਮਾਰੇ ਪਲਾਟ ਦੇ ਝਗੜੇ ਤੋਂ ਤੂੰ ਮੈਮੋ ਹੋ ਗਈ ਉਹ ਤੋਂ ਇਹਨਾਂ ਦਾ ਆਫਸ 'ਚ ਗੋਲੀ ਚੱਲ ਗਈ ਆ ਚਾਰ ਫਾਇਰ ਪਤਾ ਲੱਗਾ ਮੌਕੇ 'ਤੇ ਬਾਕੀ ਪੋਸਟਮਾਰਟਮ ਰਿਪੋਰਟ ਤੋਂ ਕਲੀਅਰ ਹੋ ਜਾਏਗਾ ਵੀ ਕਿੰਨੀਆਂ ਗੋਲੀਆਂ ਗੋਲ ਬਰਾਮਦ ਹੋਏ ਆ ਜੀ 18302-1849-120 ਵੀ ਆਈ ਪੀ ਸੀ 25-54-68 ਆਈ ਪੀ ਸੀ ਦੇ ਤਹਿਤ ਐਫ ਆਈ ਆਰ ਨੰਬਰ 151 ਦਰਜ ਵਾ ਸ਼ਰਦੀ ਕਲਾ ਟਾਈਮ ਟੀਵੀ ਦੇ ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।